गुरु साहिब जी जेता समुंद सागर नीर भरिया तेते अवगण हमारे दया करो किस मेहर उपाव हो डुबदे पत्थर तारे जी आड़ा अगन बराबर तपे पीतर व गय काती प्रणवत नानक हुकम पशाण सुख हो वै दिन राती कहाँ बोध प्राप्तोच्छ हमारी वर्णन सके महिमा ज्योतिहारी हम न सकत कार सिफत तुम्हारी आप ले हो तुम कथा सुधारी हम ना सकत कार सिफत तुम्हारी आप ले हो तुम कथा सुधारी वाहिगुरु साहिब जियो सच सलाही धन गुरुद्वार नानक दर घर एकंकार वाहिगुरु जी का खालसा वाहिगुरु जी की फतह। परम सन्मान योग तख्त चावर शतर दे मालिक दो जहान वाले कुल आलम सुल्तान पातशाह तन तन श्री गुरु हर गोबिंद साहिब जियो महाराज सच्चे पातशाह जी दे पावन पवित्र गुरधाम विखे अमृत वेले दे दीवाना दी हाजरी भर रहे गुरु जस सरवण कर रहे गुरु खालसा साध संगत जियो वड भागे हो जो नेता प्रति नेम प्रेम अनुसार हाजरियां भरदे हो दतार जी दियां खुशियां प्राप्त करदे हो। गुरु नानक साहिब महाराज दया कर रहे ने वाहिगुरु जी दी सिफत सच्चे परमेश्वर जी दी सलाह ऐसी वड़ियाई कि निरंकार जी दा जिदे नाल मिलाप हो सके। इंसान मात लोक विच आया आपा सफल कर सके फरमाउंदे ने। देखो वड़ियां वड़ियां प्राप्तियां कर लेनियां
ਵੱਡੇ ਵੱਡੇ ਅਹੁਦੇਦਾਰ ਮਨਸਬਦਾਰ ਬਣ ਜਾਣਾ। ਇਹ ਜੀਵਨ ਦਾ ਸੁੱਖ ਆਨੰਦ ਹੈ, ਜਾਂ ਇਹ ਕਹਿ ਲਓ ਮਾਤ ਲੋਕ ਤੱਕ ਦੀਆਂ ਇਹ ਪ੍ਰਾਪਤੀਆਂ ਨੇ, ਇਹ ਵੀ ਜ਼ਰੂਰੀ ਨੇ। ਮਾਤ ਲੋਕ ਵਿੱਚ ਰਹਿੰਦੇ ਆ, ਪਰ ਪਰਮਾਰਥ ਦੀ ਪ੍ਰਾਪਤੀ, ਪਰਮਾਰਥ ਦੇ ਵਿੱਚ ਪਰਮੇਸ਼ਵਰ ਦੀ ਪ੍ਰਾਪਤੀ, ਇਹ ਇਸ ਤੋਂ ਵੀ ਮੁੱਖ ਕਾਰਜ ਹੈ ਜਿਹਦੇ ਵਾਸਤੇ ਭੇਜਿਆ ਉਸ ਨਿਰੰਕਾਰ ਨੇ। ਨਹੀਂ ਤਾਂ ਸਤਿਗੁਰੂ ਜੀ ਨੇ ਕਹਿਤਾ, ਭਾਈ ਜੇ ਇਕੱਲੇ ਦੁਨੀਆਂ ਦੀ ਅਹੁਦੇਦਾਰੀ ਤੱਕ ਰਹਿ ਜਾਏਗਾ ਨਾ, ਤਾਂ ਧਰਮ ਦੀ ਕਚਹਿਰੀ ਵਿੱਚ ਤਾਂ ਲੇਖਾ ਹੋਣਾ ਹੈ। ਫਿਰ ਉੱਥੇ ਰਾਜਾ ਵੀ ਉੱਥੇ ਖੜ ਕੇ ਲੇਖਾ ਦਿੰਦਾ ਹੈ ਜਿੱਥੇ ਗਰੀਬ ਖੜ ਕੇ ਦਿੰਦਾ। ਜਿਹੜੀ ਧਰਮ ਦੀ ਦੁਨੀਆਂ ਦੀ ਵਾਹਿਗੁਰੂ ਜੀ ਦੀ ਪ੍ਰਾਪਤੀ ਵਾਲੀ ਨਿਰੰਕਾਰ ਜੀ ਦੀ ਵਡਿਆਈ ਵਾਲੀ ਪ੍ਰਾਪਤੀ ਕਰਨੀ ਹੈ, ਇਸ ਪ੍ਰਾਪਤੀ ਨੇ ਪਰਲੋਕ ਦੇ ਵਿੱਚ ਸਹਾਈ ਹੋਣਾ, ਖੜ੍ਹੇ ਹੋਣਾ। ਔਰੰਗਜ਼ੇਬ ਬਾਦਸ਼ਾਹ ਸਮਰੱਧ ਫਕੀਰ ਨੂੰ ਕੈਦ ਕਰਦਾ ਹੈ, ਬੇਪਰਵਾਹ ਫਕੀਰ ਹੈ ਜੀ, ਉਹ ਬ੍ਰਹਮ ਗਿਆਨੀ ਫਕੀਰ ਹੈ। ਰੱਬੀ ਰਾਗ ਰੰਗ ਦੇ ਵਿੱਚ ਭਿੱਜੀ ਹੋਈ ਰੂਹ ਹੈ, ਉਹਨੂੰ ਕੈਦ ਕਰਦਾ ਹੈ। ਅਰ ਆਪਦੇ ਜ਼ੁਲਮ ਦੀ ਦਾਸਤਾਨ ਉਹਦੇ ਸਰੀਰ ਪਰ ਗੁਜ਼ਾਰਦਾ ਹੈ। ਗੁਜ਼ਾਰਦਾ ਵੀ ਕਿਵੇਂ ਹੈ? ਕਹਿੰਦਾ 100 ਕੌੜੇ ਇਹਨੂੰ ਹਰ ਰੋਜ਼ ਮਾਰੋ, 1 ਸਟਾਂਗ ਲੂਣ ਦੀ ਖਾਣ ਦੇਵੋ, ਅਤੇ 1 ਪਿਆਲਾ 8 ਪਹਿਰਾਂ ਵਿੱਚ ਪਾਣੀ ਦਾ ਪੀਣ ਨੂੰ ਦੇਵੋ, ਬਸ ਆ ਕੁਝ। ਪਰ ਉਹ ਬ੍ਰਹਮ ਬੇਤਾ ਲੂਣ ਖਾ ਕੇ, ਪਾਣੀ ਪੀ ਕੇ, 100 ਕੌੜੇ ਖਾ ਕੇ ਰੱਬੀ ਸ਼ੁਕਰ ਪਿਆ ਮਨਾਉਂਦਾ ਹੈ। ਕਈ ਦਿਨ ਸਜ਼ਾ ਦਵਾਈ। ਔਰੰਗਜ਼ੇਬ ਫਿਰ ਆਪ ਆਇਆ, ਕਹਿਣ ਲੱਗਾ, ਫਕੀਰ ਤੇਰੀ ਅਕਲ ਟਿਕਾਣੇ ਆ ਗਈ। ਉਹ ਅੱਗੋਂ ਰੱਬੀ ਆਨੰਦ ਵਿੱਚ ਭਿੱਜੇ ਹੋਏ ਕਹਿਣ ਲੱਗੇ, ਅਕਲ ਤੇ ਮੱਤ ਤੇ ਤੇਰੀ ਮਾਰੀ ਆ ਔਰੰਗਜ਼ੇਬ, ਤੂੰ ਇਹ ਲੋਕ ਦੇ ਨਾਲ ਨਾਲ ਪਰਲੋਕ ਵਿਗਾੜ ਰਿਹਾ। ਇਹ ਲੋਕ ਦਾ ਤਾਂ ਤੈਨੂੰ ਜਿਹੜੀ ਪ੍ਰਾਪਤੀ ਹੋਈ ਹੈ ਇਹ ਗਵਾਚੇਗੀ, ਤੇਰਾ ਪਰਲੋਕ ਵਿਗੜ ਰਿਹਾ। ਕਹਿੰਦਾ ਜੀ ਪਰਲੋਕ ਕਿਵੇਂ ਵਿਗੜ ਰਿਹਾ, ਦਿਖਾਓ ਮੈਨੂੰ। ਸਮਰੱਧ ਫਕੀਰ ਰੱਬੀ ਲੋਕ ਕਹਿਣ ਲੱਗਾ, ਮੀਟ ਅੱਖਾਂ, ਜਦੋਂ ਅੱਖਾਂ ਮੀਟੀਆਂ ਕੀ ਵੇਖਦਾ ਹੈ? ਵੀ ਪਰਲੋਕ ਦੇ ਵਿੱਚ ਦਾਰਾ ਸ਼ਿਕੋ ਬੜੇ ਸੋਹਣੇ ਤਖ਼ਤ ਪਰ ਬੈਠਾ, ਜਿਹੜਾ ਸੰਤ ਲੋਕ ਔਰੰਗਜ਼ੇਬ ਦਾ ਵੱਡਾ ਭਰਾ ਸੀ, 7ਵੇਂ ਪਾਤਸ਼ਾਹ ਜੀ ਦੇ ਨਾਲ ਜਿਹਦਾ ਅਥਾਹ ਪ੍ਰੇਮ ਸੀ, ਰੱਬੀ ਬੰਦਗੀ ਦੀ ਜਿਹਦੇ ਅੰਦਰ ਖੁਸ਼ਬੋ ਸੀ, ਅਤੇ ਜਦੋਂ ਆਪਦਾ ਹਾਲ ਵੇਖਿਆ, ਸਿਰ ਪਰ ਗੰਦਗੀ ਦਾ ਟੋਕਰਾ ਚੱਕਿਆ, ਉੱਤੋਂ ਮੀਂਹ ਪੈਂਦਾ ਹੈ, ਉਹ ਸਾਰੀ ਗੰਦਗੀ ਵਗ ਵਗ ਕੇ ਸਿਰ ਮੂੰਹ ਕੱਪੜੇ ਸਰੀਰ ਇੱਕ ਹੋਇਆ ਪਿਆ, ਇੱਕਦਮ ਨੇਤਰ ਖੁੱਲ ਗਏ। ਕਹਿਣ ਲੱਗੇ, ਕਿਉਂ? ਇੱਥੇ ਦਾ ਰਾਜਾ ਹੋਵੇਗਾ ਹੋਵੇਗਾ, ਪਰਲੋਕ ਵਿੱਚ ਆ ਹਾਲ ਹੀ ਤੇਰਾ, ਬੰਦਗੀ ਕੋਈ ਨਹੀਂ, ਸ਼ੁਭ ਕਰਮ ਕੋਈ ਨਹੀਂ ਤੇਰੇ। ਵੇਖ ਜਿਹੜਾ ਤਖ਼ਤਾਂ 'ਤੇ ਬੈਠਾ ਹੈ ਪਰਲੋਕ ਦੇ ਵਿੱਚ ਵੀ,
उन्हें इस लोक दे विच बंदगी कमाई है, रब्बी प्यारियां दा साथ संग कीता है, जिदा फल यह भी मिलिया, जिदा फल यह प्राप्त होया। हुण तू वेख, फिर एक ऐसे ही रब्बी प्यारे दे कोल किसे मुल्क दे राजे दा भेजिया होया मंत्री आंदा है दो अर्थ पुछण वास्ते। वो कहिंदा है जी मैनूं दो शब्दां दे अर्थ दसो, सबर किहनूं कहिंदे ने, शुकर किहनूं कहिंदे ने। कहन लगे आ वेख मेरे शरीर पर दोनों ही वरतदे ने। इह फकीर साईं कहन लगा, कहिंदा सबर तैनूं विखावां, ओदी बांह पकड़ी आपदे हाथ विच, जिन्नियां आप ताकतां दे मालक सन सारा नज़ारा उन्हों विखाता। हुण ब्रह्म ज्ञानी आप परमेसर पातशाह ने जिक्र किया, उन्हें जदों नज़ारा तकिया भी एडिया एडिया ताकतां इन्हां मूहरे हाथ जोड़ी खड़ियां ने, कहन लगे सबर इहनूं कहिंदे ने। सब कुछ करन दे समर्थ हुंदिया होया मैं नहीं कर रहा, ते शुकर शुकर ए वे पानी दा प्याला सौ कोड़े एक स्टांग लून खा के उस रब दा मैं शुकर पिया करदा, उस अल्लाह दा कि जो तेनूं पाउंदा है हो हुंदा ओही कुछ वे। ऐसे रब्बी प्यारे ने हो गुजरे जिन्हां बादशाहां नूं भी परलोक दी खेड विखाती। कहने तो भाव जे कि जे परमार्थ विच मुक्ति दी वाहिगुरु जी दी प्राप्ति करनी है, ये लोक दे विच बंदगी करनी पवेगी, ध्याउणा पवेगा उस वाहिगुरु नूं, नहीं तो कला ये लोग ही रह जाएगा परलोक वाले पासे मार बड़ी पैंदी है, बड़ी भारी मार पैंदी है। सतगुरु जी फरमाते ने सच सलाही धन गुरद्वार, कि भाई धन है गुरु दा द्वार, गुरु दा द्वारा गुरु दा दर, धन है, धन है उस निरंकार दा दर जिथे सच सलाही, जिथे सच स्वरूप वाहिगुरु जी दी सिफत सलाह पई हुंदी है, जिथे निरंकार जी दी सच्ची बंदगी वड्याई पई हुंदी है, जिथे निरंकार जी दा जस पिया हुंदा है, ओ सच है, सलाहुणे जोग है, ओ दर दरबार सिफत करने जोग है, जिथे वाहिगुरु जी दियां वड्याईयां हुंदियां ने। देखो बलिहार जाइए सतगुरु जी तो, जिथे भी पातशाह ने आसन लाया है उथे नेता प्रति सच्चियां वड्याईयां ही होंदियां ने, सच्चे आनंद ही पए वरतदे ने, ऐसियां सच्चियां वड्याईयां होंदियां ने कि कदे तोट तक नहीं आउंदी जी। नानक झीरा करनाटक दे विच जगत मालक गुरु नानक साहिब जी का पावन स्थान है, उस गुरु घर दे विच मैं सब तो वड्डी चोरी हुंदी की देखी जी, गुरु घर का पक्या होया अन्न, कारण कि बहुत ज़्यादा गरीबी पद्धर है, खाण नूं कुछ नहीं जी, लोगों को खाण नूं कुछ नहीं,
ਉਹ ਪੈਸਾ ਨਹੀਂ ਚੋਰੀ ਕਰਦੇ ਉਹ ਪੱਕਿਆ ਹੋਇਆ ਅੰਨ ਲੈ ਕੇ ਜਾਂਦੇ ਨੇ ਪੇਟ ਦੀ ਅਗਨੀ ਬੁਝਾਉਣ ਖਾਤਰ ਪੇਟ ਦੀ ਅਗਨੀ ਬੁਝਾਉਣ ਖਾਤਰ ਭੁੱਖ ਇੱਥੋਂ ਤੱਕ ਮਜਬੂਰ ਕਰ ਦਿੰਦੀ ਹੈ ਇੱਥੋਂ ਤੀਕ ਭੁੱਖ ਮਜਬੂਰ ਕਰ ਦਿੰਦੀ ਹੈ ਉੱਥੇ ਫਿਰ ਇਹ ਵੀ ਵਡਿਆਈ ਵੇਖਣੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਪਰ ਜਦੋਂ ਉੱਧਰਲੇ ਲੋਕ ਪ੍ਰਸ਼ਾਦਾ ਛਕਣ ਵਾਲੇ ਆਉਂਦੇ ਦੇਖਣੇ ਹੈਰਾਨ ਹੋ ਜਾਣਾ ਇਉਂ ਜਾਪਣਾ ਮਾਨੋ ਜਿਵੇਂ ਸਾਰਾ ਬਿਦਰ ਹੀ ਇੱਥੇ ਛਕ ਰਿਹਾ ਹੋਵੇ ਏਡੀ ਵੱਡੀ ਗਿਣਤੀ ਪਰ ਜਗਤ ਮਾਲਕ ਦਾ ਸਥਾਨ ਆਸਣ ਲਾਇਆ ਜ ਪਾਤਸ਼ਾਹ ਨੌ ਨਿਧੀਆਂ 18 ਸਿੱਧੀਆਂ ਹੀ ਮਾਨੋ ਲੰਗਰ 'ਚ ਵਰਤਦੀਆਂ ਤੋਟ ਹੀ ਕੋਈ ਨਹੀਂ ਜੀ ਘਾਟਾ ਹੀ ਕੋਈ ਨਹੀਂ ਤੋਟਾ ਹੀ ਕੋਈ ਨਹੀਂ ਏਡੀ ਮਹਾਨ ਵਡਿਆਈ ਔਰ ਜਿੱਥੇ ਉਹ ਪਾਤਸ਼ਾਹ ਭੋਜਨ ਦਿੰਦੇ ਨੇ ਉੱਥੇ ਦੀਵਾਨ ਵੀ ਦੋ ਵਕਤ ਸਜਦਾ ਹੈ ਦੁਪਹਿਰ ਵੇਲੇ ਵੀ ਉੱਥੇ ਦੀਵਾਨ ਸਜਦਾ ਹੈ ਏਡਾ ਆਨੰਦ ਮਾਹੌਲ ਕਿ ਜਗਤ ਮਾਲਕ ਜੀ ਦੇ ਪਾਵਨ ਸਥਾਨ ਪਰ ਉੱਥੇ ਮੁਸਲਮਾਨ ਭਾਈਚਾਰੇ ਦੇ ਲੋਕ ਵੀ ਆਣ ਕੇ ਕੀਰਤਨ ਸੁਣਦੇ ਨੇ ਕੀਰਤਨ ਸੁਣਦੇ ਨੇ ਦਸ ਸੁਣਦੇ ਨੇ ਵਡਿਆਈਆਂ ਸੁਣਦੇ ਨੇ ਵਾਹਿਗੁਰੂ ਜੀ ਦੀ ਸਿਫਤ ਹੁੰਦੀ ਹੈ ਜਿੱਥੇ ਵੀ ਪਾਤਸ਼ਾਹ ਨੇ ਆਸਣ ਲਾਇਆ ਇਹ ਬਲਿਹਾਰ ਜਾਈਏ ਉੱਥੇ ਹੀ ਰੱਬੀ ਰੰਗ ਹੁੰਦਾ ਹੈ ਉੱਥੇ ਹੀ ਸੱਚੇ ਦੀ ਵਡਿਆਈ ਹੈ ਜਿਹੜੀ ਇਹ ਲੋਕ ਤੋਂ ਲੈ ਕੇ ਪਰਲੋਕ ਤੀਕ ਆਨੰਦ ਬਖਸ਼ਣ ਵਾਲੀ ਹੈ ਪਰਲੋਕ ਦੇ ਵਿੱਚ ਜਿਹੜੀ ਸੱਚੇ ਖੰਡ ਦਾ ਵਾਸੀ ਬਣਾਉਣ ਵਾਲੀ ਹੈ ਉਹ ਵਡਿਆਈਆਂ ਹੁੰਦੀਆਂ ਨੇ ਇਸੇ ਕਰਕੇ ਪਾਤਸ਼ਾਹ ਫਰਮਾ ਰਹੇ ਨੇ ਸੱਚ ਸਲਾਹੀ ਧੰਨ ਗੁਰਦੁਆਰ ਭਾਈ ਧੰਨ ਹੈ ਤੰਤਾ ਦੇ ਯੋਗ ਹੈ ਗੁਰੂ ਦਾ ਦੁਆਰਾ ਜਿਸ ਦਰ 'ਤੇ ਸੱਚ ਸਰੂਪ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੁੰਦੀ ਹੈ ਨਿਰੰਕਾਰ ਜੀ ਦੀਆਂ ਵਡਿਆਈਆਂ ਹੁੰਦੀਆਂ ਨੇ ਰੱਬੀ ਸਿਫਤ ਰੱਬੀ ਚਾਓ ਜਿੱਥੇ ਹੁੰਦਾ ਨਾਨਕ ਦਰ ਘਰ ਏਕੰਕਾਰ ਹਜ਼ੂਰ ਫਰਮਾਉਂਦੇ ਨੇ ਪਾਵਨ ਸ਼ਬਦ ਦੀ ਅੰਤਲੀ ਪੰਕਤੀ ਅੰਦਰ ਉਸ ਅਨਅਕਤਾ ਵਾਲੇ ਪਰਮੇਸ਼ਵਰ ਦੀ ਫਿਰ ਐਸੀ ਕਲਾ ਵਰਤਦੀ ਹੈ ਉਹਦੇ ਪਿਆਰਿਆਂ ਪਰ ਕਿ ਏਕੰਕਾਰ ਉਹਨਾਂ ਨੂੰ ਹਰ ਘਰ ਦੇ ਵਿੱਚ ਹਰ ਸਰੀਰ ਰੂਪੀ ਘਰ ਦੇ ਵਿੱਚ ਹਰ ਇੱਕ ਜ਼ਰੇ ਜ਼ਰੇ ਦੇ ਵਿੱਚ ਇੱਕ ਪਰਮੇਸ਼ਵਰ ਦੀ ਸਿਫਤ ਹੁੰਦੀ ਹੋਈ ਦਿੰਦੀ ਹੈ ਰੱਬੀ ਸਿਫਤ ਸਵਾ ਜੀ ਉਹਨਾਂ ਨੂੰ ਕੁਝ ਦੀਂਦਾ ਤੱਕ ਨੇ ਇੱਕ ਰੱਬੀ ਸਿਫਤ ਹੀ ਉਹਨਾਂ ਨੂੰ ਸੁਣਾਈ ਦਿੰਦੀ ਹੈ ਕਿ ਮਾਲਕ ਦਾ ਨਾਮ ਪਰਮਾਤਮਾ ਦੇ ਦਰ ਦੀ ਵਡਿਆਈ ਇਹੀ ਉਹਨਾਂ ਦੇ ਜੀਵਨ ਦਾ ਆਧਾਰ ਹੀ ਮਾਨੋ ਬਣ ਜਾਂਦੀ ਹੈ ਇੱਕ ਸੱਚੀ ਸਿਫਤ ਹੀ ਸਭ ਪਾਸੇ ਸੁਣਦੇ ਨੇ ਫਿਰ ਐਸੀ ਅਵਸਥਾ ਦੇ ਵਿੱਚ ਤਾਂ ਪਾਤਸ਼ਾਹ ਗੁਰਬਾਣੀ ਅੰਦਰ ਇਹ ਵੀ ਫਰਮਾਉਂਦੇ ਨੇ ਵੀ ਪੰਛੀ ਬੋਲਦੇ ਵੀ ਰੱਬ ਦਾ ਜਸ ਕਰਦੇ ਸੁਣਾਈ ਦਿੰਦੇ ਨੇ ਰੱਬੀ ਪਿਆਰਿਆਂ ਨੂੰ ਪੰਛੀਆਂ ਦੇ ਬੋਲਾਂ ਦੇ ਵਿੱਚੋਂ ਵੀ ਪਰਮਾਤਮਾ ਦਾ ਨਾਮ ਹੀ ਸੁਣਾਈ ਦਿੰਦਾ ਹੈ ਜ਼ਰੇ ਜ਼ਰੇ ਦੇ ਵਿੱਚੋਂ ਉਸ ਵਾਹਿਗੁਰੂ ਦੀ ਵਡਿਆਈ ਹੁੰਦੀ ਸੁਣਾਈ ਦਿੰਦੀ ਹੈ ਉਦੋਂ ਜਦੋਂ ਗੁਰੂ ਦੇ ਦੁਆਰੇ ਤੋਂ ਸਤਸੰਗਤ ਵਿੱਚ ਬੈਠ ਕੇ ਰੱਬੀ ਉਪਦੇਸ਼ ਸੁਣ ਕੇ ਜੀਵਨ ਅੰਦਰ ਕਮਾ ਕੇ ਉਸ ਰੱਬੀ ਆਨੰਦ ਵਿੱਚ ਭਿੱਜ ਜਾਂਦਾ ਹੈ ਫਿਰ ਇਹ ਦਇਆ ਵਰਤਦੀ ਹੈ ਪਾਤਸ਼ਾਹ ਜੀ ਦੀ ਐਸੀਆਂ ਵਡਿਆਈਆਂ ਹੁੰਦੀਆਂ ਨੇ
ਇੱਥੇ ਭਾਈ ਵਿਸ਼ਰਾਮ ਦਿੰਦੇ ਹਾਂ, ਵਿਚਾਰਾਂ ਕਰਦੇ ਹਾਂ। ਹੁਣ ਸਿਫਤ ਦਾਤੇ ਦੀ ਹੈ, ਰਸਨਾ ਮਾਸ ਦਾ ਟੁਕੜਾ ਹੈ, ਨਾ ਇਹਦੇ ਪਾਸੋਂ ਅੰਤ ਪਾਇਆ ਜਾ ਸਕਦਾ ਹੈ ਨਾ ਪੈ ਸਕਦਾ ਹੈ। ਇਹ ਤਾਂ ਇਹੋ ਜਿਹੀ ਮਿਸ਼ਰੀ ਹੈ, ਜਿੰਨਾ ਇਹਦਾ ਆਨੰਦ ਲਿਆ ਜਾਵੇਗਾ ਰੱਬੀ ਜਸ ਦਾ, ਓਨਾ ਹੀ ਆਨੰਦ ਸਵਾਦ ਹੈ ਜਿੰਨਾ ਜਪਿਆ ਜਾਵੇਗਾ। ਇਹ 'ਚ ਜਿੰਨਾ ਜਪ ਲਾਂਗੇ, ਜਿੰਨੀ ਸਿਫਤ ਕਰ ਲਾਂਗੇ, ਆਪਣਾ ਹੀ ਭਲਾ ਆਵੇ। ਵਿਚਾਰਾਂ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸੰਗਤ ਔਰ ਗੁਰੂ ਮਹਾਰਾਜ ਬਖਸ਼ਣੀਆਂ ਜੀ। ਸੱਚ ਸਾ ਲਾਹੇ ਧੰਨ ਗੁਰਦੁਆਰ, ਨਾਨਕ ਦਰ ਘਰ ਏਕੰਕਾਰ, ਰਾਮ ਕਲੇ ਮਹੱਲਾ ਤੀਜਾ, ਆਨੰਦ ਇੱਕ ਓਅੰਕਾਰ, ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ, ਰਾਗ ਰਤਨ ਪਰਿਵਾਰ ਭਰੀਆ, ਸ਼ਬਦ ਗਾਵਣ ਆਈਆ, ਸ਼ਬਦੋ ਤਾਂ ਗਾਵਹੁ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਹਰ ਨਾਲ ਰਹੋ ਤੂੰ ਮਨ ਮੇਰੇ, ਜਿਨ ਭੁੱਖਾ ਸਭ ਗਵਾਈਆ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆ, ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆ ਇਹ ਵਡਿਆਈਆ, ਕਹਿ ਨਾਨਕ ਸੁਣ ਹੋ ਸੰਤ ਹੋ ਸਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸਬਦ ਘਰ ਸੁਭਾਗੈ, ਘਰ ਸੁਭਾਗੈ ਸਬਦ ਵਾਜੇ, ਕਾਲਾ ਜਿਤ ਘਰ ਧਾਰੀਆ, ਪੰਚ ਦੂਤ ਤੁਦ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਾਰਮ ਪਾਇਆ, ਤੁਦ ਜਿਣ ਕਉ ਸੇ ਨਾਮ ਹਰ ਕੈ ਲਾਗੇ, ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ, ਆਨੰਦ ਸੁਣ ਹੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਪਾਇਆ, ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣ ਸੁਣ ਤੇ ਪਨੀਤ, ਕਹਿ ਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ, ਸੁਣ ਤੇ ਪਨੀਤ, ਕਹਿ ਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।